पहरेदार दे प्यारे दर्शको, आज एक बार फिर नवीं ते ताज़ा खबरां ते विचार करन लई तुहाडी सेवा च हाजर हाँ। मेरे नाल हाजर ने सरदार सतपाल सिंह हेरा। आओ प्रोग्राम शुरू करन तो पहला एक बार फतेह दी सांझ पाईए। वाहिगुरु जी का खालसा, वाहिगुरु जी की फतेह। हेरा साहब, अज आपां जिहड़ी सब तो पहली खबर ते विचार करन जा रहे हैं, वो पिछले समय भी वख वख समय ते चर्चा का विषय बनती रही है और बड़ा अहम मुद्दा वो आ पंजाब दे सिर करजा। और ये करजे की पंड जिहड़ी आ जिथे पंजाब दे किसान करजे थले आके दब मर रहे ने, उस तरह समुचा पंजाब इहदी भी करजे की पंड दिनों दिन भारी होंदी जा रही है। कि जिहड़ा इस साल का वित्तीय बजट आ वह करजे की पंड नूं कोई भारी कर हौली कर सकेगा? देखो सरदार परमजीत सिंह जी, गल जिहड़ी तुसीं कीती आ कि इस वरे का जिहड़ा वित्तीय बजट आ कि वह पंजाब सिर जिहड़ी करजे की पंड आ उहनूं हौला कर सकेगा? सो इहदा तां जिहड़ा स्पष्ट स्पष्ट जवाब यह आ कि कदे भी नहीं, कदाचित नहीं। कि बजट दे कोल मैं समझदा कि इन्नी समर्था ही नहीं है जिहड़ा वित्त मंत्री परमिंदर सिंह ढींसा ने पेश करना कि वह जिहड़ा पंजाब का वित्तीय घाटा उन्हूं थोड़ा बहुता भी पहले नालों घट करन दी कोशिश कर सकन। सो करजे की पांडा जिहड़ी उन्हूं हौली करना तो बहुत अगली गल आ। तुसीं मतलब इस गल का अंदाजा लाओ कि अज जे असीं 31 मार्च 2015 तक की गल करिए, 31 मार्च आ जिहड़ा वह इस साल का जिहड़ा वित्तीय वेरा वा उहदा एंड है, 1 अप्रैल तो नवा शुरू हो जाना। कि पंजाब सिर 1.13 लाख करोड़ रुपये का करजा है जिहड़ा वह 31 मार्च 2015 तक होगा। ठीक है, जानी कि जिहड़ा सूबे सिर तुसी ये मन के चलो कि 1.25 लाख करोड़ रुपये का करजा तो नित जो सूरज चढ़ता तो पंजाब के खाते 800 करोड़ रुपया वा जिहड़ा उहदी जिहड़ी ब्याज दा वा वह जिहड़ा सर्कल आ वह खुद ब खुद घूम जाता है। असी जागते हुईए, असी सुते पईए, असी कोई काम करिए, असी कोई काम ना करिए, जिहड़ा सर्कल है ब्याज वाला वह हर चढ़ते सूरज आ जिहड़ा घूम रहा। तो इस करके जिहड़ा पंजाब दा जिहड़ा वित्तीय घाटा वह भी बढ़ रहा वा, तो पंजाब सिर जिहड़ा करजा वा जिहड़ा वह भी आए दिन बढ़ रहा। हालांकि जदों गल करी जाती है कि सरकारां ने जिहड़ियां खास करके, क्योंकि हुण पिछले 10 सालों तो 7-8 साल हो गए ने, बादल की सरकार चल रही आ, 5 साल पिछे कैप्टन दी रही, उस तो पहला 5 साल बादल की सरकार रही आ। सो 13 साल 18 सालों 13 साल ने जिहड़े वह पंजाब च बादल सरकार है, परंतु हले भी असी सिर्फ तो सिर्फ ये गल कह के ही गुजारा करी जाने कि जिहड़ा पंजाब सिर करजा वा जिहड़ा वह पंजाब के काले दिनों वेले चढ़िया सी। उदों इंदर कुमार गुजराल तो करजा माफ़ कराने की गल भी चली सी, हक दे विच धनवाद दे विच बड़े सारे इश्तिहार भी लगे सी, परंतु हकीकत विच की होया सी कि सिर्फ 2 किश्तां सी जिहड़ियां उह माफ़ कीतियां गईयां सी। सो जदों के पंजाब दे सिर जिहड़ी करजे की पंड आ उह उस वेले तो बधनी शुरू हुई आ, ते अज जिहड़ी असीं गल करदे आ कि जे पंजाब नूं असीं पहले 3 सूबे ने जिहड़े जिन्हां सिर सब तो ਵੱਧ ਇਸ ਵੇਲੇ ਬੰਗਾਲ, ਤਾਮਿਲਨਾਡੂ ਅਤੇ ਪੰਜਾਬ ਜਿਹਨਾਂ ਸਿਰ ਸਭ ਤੋਂ ਵੱਧ ਇਸ ਵੇਲੇ ਜਿਹੜਾ ਕਰਜ਼ਾ ਵਾ ਉਹ ਹੈਗਾ, ਪਰੰਤੂ ਇਸ ਕਰਜ਼ੇ ਨੂੰ ਅਸੀਂ ਕਿਸ ਤਰ੍ਹਾਂ ਲਾ ਸਕਦੇ ਹਾਂ? ਜਿਹੜੀ ਸਾਡੇ ਸਿਰ ਰੋਜ਼ਾਨਾ ਵਿਆਜ ਆ ਜਿਹੜੀ, ਕਿਉਂਕਿ ਤੁਸੀਂ ਵਾਰ ਵਾਰ ਇਹ ਗੱਲ ਦੇਖੀ ਆ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਆਉਂਦੀਆਂ ਨੇ ਉਹਨਾਂ ਵਿੱਚੋਂ ਬਹੁਤ ਸਾਰੀਆਂ ਨੇ ਜਿਹੜੀਆਂ ਉਹ ਇਸ ਕਰਕੇ ਵਾਪਸ ਚਲੀਆਂ ਜਾਂਦੀਆਂ ਨੇ ਕਿ ਪੰਜਾਬ ਆਪਣੇ ਹਿੱਸੇ ਦਾ ਜਿਹੜੀ ਗ੍ਰਾਂਟ ਆ ਉਹਦੇ ਵਿੱਚ ਪਾ ਨਹੀਂ ਸਕਦਾ, ਆਪਣਾ ਹਿੱਸਾ ਜਿਹੜਾ ਉਹਦੇ ਵਿੱਚ ਪਾ ਨਹੀਂ ਸਕਦਾ, ਅਤੇ ਉਹ ਕੇਂਦਰ ਦੀ ਗ੍ਰਾਂਟ ਆ ਜਿਹੜੀ ਉਹ ਵਾਪਸ ਚਲੀ ਜਾਂਦੀ ਆ। ਸੋ ਇਸ ਸਥਿਤੀ ਦੇ ਵਿੱਚ ਜਦੋਂ ਪੰਜਾਬ ਦੀ ਆਰਥਿਕ ਹਾਲਤ ਆ ਜਿਹੜੀ ਉਹ ਬੇਹੱਦ ਡਾਵਾਂਡੋਲ ਆ ਅਤੇ ਕਰਜ਼ਾ ਜਿਹੜਾ ਉਹ ਦਿਨੋ ਦਿਨ ਵੱਧ ਰਿਹਾ, ਉਦੋਂ ਜਦੋਂ ਤੱਕ ਸੂਬਾ ਸਰਕਾਰ ਆ ਜਿਹੜੀ ਪਹਿਲਾ ਕੰਮ ਜਦੋਂ ਕੋਈ ਬੰਦਾ ਕਰਜ਼ਦਾਰ ਹੋ ਜਾਂਦਾ, ਜਦੋਂ ਕਿਸੇ ਕੋਈ ਧਿਰ ਆ ਜਿਹੜੀ ਉਹ ਦਿਵਾਲੀਆਪਨ ਦੇ ਕੰਢੇ ਜਾ ਖੜੀ ਕਰਦੀ ਹੁੰਦੀ ਆ, ਤਾਂ ਉਹਦੀ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਆ ਕਿ ਉਹ ਆਪਣੇ ਖਰਚਿਆਂ ਦੇ ਵਿੱਚ ਜਿੰਨੀ ਵੱਧ ਤੋਂ ਵੱਧ ਕਟੌਤੀ ਕਰ ਸਕਦਾ ਉਹ ਕਰਦਾ, ਇਹ ਆਪਣੇ ਖਰਚੇ ਘਟਾਉਂਦਾ ਵਾ ਅਤੇ ਆਮਦਨ ਨੂੰ ਵਧਾਉਣ ਦੀ ਕੋਸ਼ਿਸ਼ ਕਰਦਾ ਵਾ। ਸੋ ਜਦੋਂ ਤੱਕ ਇਹ ਦੋਨੇ ਗੱਲਾਂ ਨਹੀਂ ਹੁੰਦੀਆਂ ਕਿ ਅਸੀਂ ਆਪਣੇ ਜਿਹੜੇ ਘਟਾਉਣ ਵਾਲੇ ਕਰਜ਼ੇ ਖਰਚੇ ਆ ਉਹਨਾਂ ਨੂੰ ਘਟਾਈਏ ਅਤੇ ਜਿਹੜੀ ਆਮਦਨ ਵਧਾਉਣ ਦੇ ਸਰੋਤ ਆ ਉਹਨਾਂ ਨੂੰ ਵਧਾਈਏ, ਪਰੰਤੂ ਪੰਜਾਬ ਦੇ ਵਿੱਚ ਉਲਟ ਹੋ ਰਿਹਾ। ਇੱਥੇ ਸੰਸਦੀ ਸਕੱਤਰਾਂ ਦੀ ਇੱਕ ਵੱਡੀ ਸਾਰੀ ਫੌਜ ਜਿਹਦਾ ਕੋਈ ਅਰਥ ਹੀ ਨਹੀਂ,
ਉਹ ਖੜੀ ਕਰ ਦਿੱਤੀ ਗਈ ਆ। ਦੋਨੇ ਪਿਓ ਪੁੱਤ ਤੀਜਾ ਮਜੀਠੀਆ ਸਾਹਿਬ ਰੋਜ਼ਾਨਾ ਹੈਲੀ ਪੰਜਾਬ ਸਰਕਾਰ ਦੇ ਹੈਲੀਕਾਪਟਰਾਂ ਦੇ ਖਰਚੇ 'ਤੇ ਘੁੰਮਦੇ ਨੇ। 25 ਕਰੋੜ ਰੁਪਈਆ ਜਿਹੜਾ ਇਹਨਾਂ ਦੋਨਾਂ ਪਿਓ ਪੁੱਤ ਬਾਦਲਾਂ ਦੇ ਮਤਲਬ ਜਿਹੜੇ ਹੈਲੀਕਾਪਟਰ ਨੇ ਉਹਨਾਂ ਦਾ ਜਿਹੜਾ ਪੈਟਰੋਲ ਆ ਫੁੱਕਣ 'ਤੇ ਰੋਜ਼ਾਨਾ ਖਰਚ ਹੁੰਦਾ। ਸੋ ਸੂਬਾ ਸਰਕਾਰ ਆ ਜਿਹੜੀ ਉਹ ਬੱਚਤ ਵਾਲੇ ਪਾਸੇ ਬਿਲਕੁਲ ਨਹੀਂ ਤੁਰੀ, ਆਪਣੇ ਖਰਚੇ ਘਟਾਉਣ ਵਾਲੇ ਪਾਸੇ ਬਿਲਕੁਲ ਨਹੀਂ ਤੁਰੀ। ਅਤੇ ਜੇ ਅਸੀਂ ਦੂਜੇ ਪਾਸੇ ਆਮਦਨ ਦੀ ਗੱਲ ਕਰੀਏ, ਆਮਦਨ ਦਾ ਸਾਧਨ ਜੇ ਇਸ ਵੇਲੇ ਪੰਜਾਬ ਕੋਲ ਹੈ ਤਾਂ ਇੱਕ ਤਾਂ ਬੈਠ, ਦੂਸਰਾ ਸ਼ਰਾਬ 'ਤੇ ਜਿਹੜਾ ਇਹਨਾਂ ਨੂੰ ਐਕਸਾਈਜ਼ ਡਿਊਟੀ ਆਉਂਦੀ ਆ। ਸੋ ਜਿਸ ਸੂਬੇ ਦੀ ਆਮਦਨ ਦੇ ਹੋਰ ਕੋਈ ਸੋਰਸ ਹੀ ਨਾ ਹੋਣ, ਸਨਅਤਾਂ ਨੇ ਜਿਹੜੀਆਂ ਇੰਡਸਟਰੀ ਸੀ ਜਿਹੜੀ ਉਹ ਅਸੀਂ ਪੰਜਾਬ 'ਚੋਂ ਭਜਾ ਲਈ ਆ, ਜਿਹੜੀ ਸਾਡੇ ਕੋਲ ਕੋਈ ਉਹਦੇ ਤੋਂ ਆਮਦਨ ਦਾ ਸੋਰਸ ਸੀ ਉਹ ਅਸੀਂ ਖਤਮ ਕਰ ਲਿਆ। ਅਤੇ ਸਿਰਫ ਇਸ ਵੇਲੇ ਜਾਂ ਤਾਂ ਬੈਟ ਹੈ ਅਤੇ ਜਾਂ ਜਿਹੜੀ ਸ਼ਰਾਬ 'ਤੇ ਲੱਗਦੀ ਐਕਸਾਈਜ਼ ਡਿਊਟੀ ਆ, ਉਹ ਇਹ ਦੋ ਆਮਦਨ ਦੇ ਸਾਡੇ ਕੋਲ ਸਰੋਤ ਨੇ। ਪਰੰਤੂ ਦੂਜੇ ਪਾਸੇ ਤੁਸੀਂ ਇਹ ਦੇਖੋ ਕਿ 25,000 ਕਰੋੜ ਰੁਪਈਆ ਵਾ ਜਿਹੜਾ ਉਹ ਜਿਹੜੇ ਪੰਜਾਬ ਦੇ ਵਿੱਚ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਨੇ, ਅਤੇ ਇਹ ਜਿਹੜਾ ਰੋਜ਼ਾਨਾ ਦਾ ਖਰਚਾ ਚਲਾਇਆ ਜਾਂਦਾ, ਮਹੀਨੇ ਦਾ ਖਰਚਾ ਚਲਾਇਆ ਜਾਂਦਾ, ਕਿ ਤੁਸੀਂ ਇਸ ਗੱਲ ਤੋਂ ਵੀ ਹੈਰਾਨ ਹੋਵੋਗੇ ਕਿ ਪੰਜਾਬ ਨੂੰ ਹਰ ਮਹੀਨੇ 500 ਕਰੋੜ ਰੁਪਈਏ ਦਾ ਓਵਰ ਡਰਾਫਟ ਆ ਜਿਹੜਾ ਉਹ ਆਪਦੇ ਖਰਚੇ ਚਲਾਉਣ ਲਈ ਮਹੀਨੇ 'ਤੇ ਲੈਣਾ ਪੈਂਦਾ। ਸੋ ਇਸ ਤਰ੍ਹਾਂ ਦੀ ਜਿਹੜੀ ਭਿਆਨਕ ਸਥਿਤੀ ਆ, ਵਿੱਤੀ ਹਾਲਤ ਆ ਜਿਹੜੀ ਪੰਜਾਬ ਦੀ, ਉਹ ਇੱਥੋਂ ਤੱਕ ਭਿਆਨਕ ਆ ਕਿ ਪੰਜਾਬ ਆ ਜਿਹੜਾ ਉਹ ਸਿਵਾਏ ਕਰਜ਼ੇ ਤੋਂ ਜਾਂ ਓਵਰ ਡਰਾਫਟ ਤੋਂ ਇੱਕ ਕਦਮ ਵੀ ਆ ਜਿਹੜਾ ਉਹ ਅੱਗੇ ਨਹੀਂ ਤੁਰ ਸਕਦਾ, ਉਹ ਆਪਣੇ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਦੇ ਸਕਦਾ। ਤੁਹਾਨੂੰ ਪਤਾ ਹੋਊਗਾ ਕਿ ਕੋਈ ਕਿਸੇ ਵੀ ਮੁਲਾਜ਼ਮ ਨੂੰ ਪਹਿਲੀ ਗੱਲ ਤਾਂ ਸਮੇਂ ਸਿਰ ਤਨਖਾਹ ਨਹੀਂ ਮਿਲਦੀ, ਦੂਸਰੀ ਗੱਲ ਜੇ ਕੋਈ ਮੁਲਾਜ਼ਮ ਰਿਟਾਇਰ ਹੁੰਦਾ ਵਾ ਤਾਂ ਉਹਦੀ ਪੈਨਸ਼ਨ ਉਹਦੇ ਵਿਚਾਰੇ ਦੇ ਕਿੰਨੇ ਹੱਡ ਗੋਡੇ ਉਹਨੂੰ ਰਗੜਨੇ ਪੈਂਦੇ ਆ, ਜਾਂ ਉਹਦਾ ਜਿਹੜਾ ਪ੍ਰੋਵੀਡੈਂਟ ਫੰਡ ਜਿਹੜਾ ਉਹਦੀ ਤਨਖਾਹ 'ਚੋਂ ਕੱਟਿਆ ਹੁੰਦਾ ਵਾ ਉਹਦੇ ਲੈਣ ਲਈ ਉਹਨੂੰ ਕੀ ਕੁਝ ਕਰਨਾ ਪੈਂਦਾ ਉਹ ਤੁਹਾਡੇ ਸਾਹਮਣੇ ਆ। ਆਏ ਦਿਨ ਜਿਹੜੇ ਖਜ਼ਾਨਾ ਦਫ਼ਤਰ ਨੇ ਜ਼ਿਲ੍ਹਿਆਂ ਦੇ ਉਹਨਾਂ ਨੂੰ ਹਦਾਇਤਾਂ ਆ ਜਾਂਦੀਆਂ ਨੇ, ਆਹ ਅਦਾਇਗੀ ਆ ਰੋਕ ਦਿਉ, ਆਹ ਅਦਾਇਗੀ ਆ ਰੋਕ ਦਿਉ। ਸੋ ਇਹ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਆ ਜਿਹੜੇ ਮੈਂ ਸਮਝਦਾ ਕਿ ਬੇਹੱਦ ਖਤਰਨਾਕ ਨੇ। ਪੰਜਾਬ ਦੀ ਆਰਥਿਕ ਹਾਲਤ ਆ ਜੇ ਅਸੀਂ ਕਹਿ ਦਈਏ ਕਿ ਬਿਲਕੁਲ ਦਿਵਾਲੀਆਪਨ ਦੇ ਕੰਢੇ, ਵਾਰ ਵਾਰ ਇਹ ਗੱਲ ਕਹੀ ਜਾਂਦੀ ਆ ਕਿ ਪੰਜਾਬ ਦੇ ਵਿੱਚ ਇਕਨੋਮਿਕ ਐਮਰਜੈਂਸੀ ਵਾਲੇ ਹਾਲਾਤ ਨੇ ਜਿਹੜੇ ਉਹ ਪੈਦਾ ਹੋ ਰਹੇ ਨੇ। ਸੋ ਇਹ ਜਿਹੜੀ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਆ, ਮੈਂ ਸਮਝਦਾ ਕਿ ਜਦੋਂ ਤੱਕ ਸੂਬਾ ਸਰਕਾਰ ਇਸ ਪਾਸੇ ਗੰਭੀਰ ਨਹੀਂ ਹੁੰਦੀ, ਆਪਣੇ ਖਰਚੇ ਘਟਾਉਂਦੀ ਨਹੀਂ ਅਤੇ ਆਮਦਨ ਦੇ ਸਾਧਨ ਨੇ ਜਿਹੜੇ ਉਹ ਵਧਾਉਂਦੀ ਨਹੀਂ, ਉਦੋਂ ਤੱਕ ਇਹ ਕਰਜ਼ੇ ਦੀ ਪੰਡ ਆ ਜਿਹੜੀ ਆਏ ਦਿਨ ਹੋਰ ਭਾਰੀ ਹੁੰਦੀ ਜਾਣੀ ਹੈ, ਇਹਦੇ ਵਿੱਚ ਕੋਈ ਦੋ ਰਹਿਮਾ ਨਹੀਂ। ਬਿਲਕੁਲ ਠੀਕ ਹੈ ਜੀ, ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਹ ਆਪਣੇ ਖਰਚਿਆਂ ਨੂੰ ਸੰਕੋਚਣ ਦੀ ਕੋਸ਼ਿਸ਼ ਕਰੇ ਔਰ ਜਿਹੜੇ ਮੁਆਫੀਆਂ ਦਿੱਤੀਆਂ ਹੋਈਆਂ, ਸਬਸਿਡੀ ਦਿੱਤੀਆਂ ਨੇ, ਉਹਨਾਂ ਨੂੰ ਖਤਮ ਕਰਕੇ ਆਪਣੀ ਆਮਦਨ ਦੇ ਸਰੋਤ ਜਿਹੜੇ ਵਧਾਵੇ ਤਾਂ ਕਿ ਜਿਹੜਾ ਪੰਜਾਬ ਦਾ ਖਜ਼ਾਨਾ ਵਾ ਉਹ ਸਾਵਾਂ ਹੋ ਸਕੇ। ਹੀਰਾ ਸਾਹਿਬ, ਅਗਲੀ ਜਿਹੜੀ ਖਬਰ ਆ ਉਹ ਵੀ ਫਜ਼ੂਲ ਖਰਚੀ ਨਾਲ ਜੁੜੀ ਹੋਈ ਆ। ਆਪਾਂ ਦੇਖਦੇ ਹਾਂ ਕਿ ਮੁਲਾਇਮ ਸਿੰਘ ਯਾਦਵ ਅਤੇ ਲਾਲੂ ਪ੍ਰਸ਼ਾਦ ਯਾਦਵ, ਇਹ ਦੋਨੇ ਭਰਾ ਆਪਣੇ ਆਪ ਨੂੰ ਗਰੀਬਾਂ ਦਾ ਵਸੀਹਾ ਕਹਾਉਂਦੇ ਨੇ, ਠੀਕ ਹੈ, ਗਰੀਬਾਂ ਦੇ ਹਿਤੈਸ਼ੀ ਕਹਾਉਂਦੇ ਨੇ, ਪਰ ਇਹਨਾਂ ਦੋਹਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਜਿਹੜੇ ਵਿਆਹ ਨੇ ਉਹ ਬੜੇ ਸ਼ਾਹੀ ਠਾਠ ਨਾਲ ਕੀਤੇ ਨੇ। ਜੇ ਇਹ ਗਰੀਬਾਂ ਦਾ ਵਸੀਹਾ ਕਹਾਉਣ ਵਾਲੇ ਲੋਕਾਂ ਨੇ ਇੰਨਾ ਖਰਚ ਕੀਤਾ, ਫਜ਼ੂਲ ਖਰਚ ਕੀਤੀ ਆਪਣੇ ਧੀਆਂ ਪੁੱਤਰਾਂ ਦੇ ਵਿਆਹਾਂ 'ਤੇ, ਅਤੇ ਜੇ ਸ਼ਾਹੀ ਘਰਾਣੇ ਫਿਰ ਕਿੱਥੇ ਜਾਣਗੇ ਉਹਨਾਂ ਨਾਲ, ਉਹਨਾਂ ਦਾ ਖਰਚ ਕਿੱਥੇ ਜਾ ਕੇ ਖੜੂਗਾ, ਇਸ ਬਾਰੇ ਤੁਸੀਂ ਕੀ ਕਹੋਗੇ? ਪਰਜੀਤ ਸਿੰਘ ਜੀ, ਜਿਸ ਵਿਆਹ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਜਿਹੜਾ ਲਾਲੂ ਪ੍ਰਸ਼ਾਦ ਯਾਦਵ ਦੀ ਬੇਟੀ ਦਾ ਮੁਲਾਇਮ ਸਿੰਘ ਯਾਦਵ ਦਾ ਜਿਹੜਾ ਭਰਾ ਵਾ ਉਹਦੇ ਜਿਹੜੇ ਪੋਤੇ ਨਾਲ ਵਿਆਹ ਹੋਇਆ ਵਾ ਯੂਪੀ ਦੇ ਸੈਫੀ 'ਚ, ਜਿਹੜਾ ਇਹਨਾਂ ਦਾ ਯਾਦਵਾਂ ਦਾ ਜੱਦੀ ਪਿੰਡ ਆ, ਉੱਥੇ ਉਹਨਾਂ ਦੋਨਾਂ ਦੇ ਜਿਹੜੀ ਉਹ ਵਿਆਹ ਦੇ ਲਈ ਜਿਹੜਾ ਤਿਲਕ ਸਮਾਗਮ ਕੀਤਾ ਗਿਆ, ਉਸ ਸਮਾਗਮ 'ਤੇ ਜਿੰਨਾ ਖਰਚ ਹੋਇਆ, ਹਾਲਾਂਕਿ ਇਹ ਦੋਨੇ ਵਿਅਕਤੀ ਨੇ ਜਿਹੜੇ, ਚਾਹੇ ਲਾਲੂ ਪ੍ਰਸ਼ਾਦ ਯਾਦਵ ਆ ਅਤੇ ਦੂਸਰੇ ਪਾਸੇ ਮੁਲਾਇਮ ਸਿੰਘ ਯਾਦਵ ਆ, ਇਹਨਾਂ ਨੂੰ ਅਸੀਂ ਲੋਹੀਆ ਪੱਖੀ ਜਿਹੜੇ ਵਿਚਾਰਧਾਰਾ ਵਾ ਉਹਦੇ ਆਗੂ ਮੰਨਦੇ ਹਾਂ। ਜਿਹੜੀ ਵਿਚਾਰਧਾਰਾ ਜਿਹੜੀ ਜਿਹਨੂੰ ਮਤਲਬ ਜੇ ਇਹਦੀ ਤੁਸੀਂ ਗੱਲ ਕੀਤੀ ਆ ਕਿ ਗਰੀਬਾਂ ਦੇ ਮਸੀਹਾ ਖਵਾਉਂਦੇ ਨੇ, ਸੋ ਇਹ ਜਿਹੜੇ ਵਿਅਕਤੀ ਜਿਹੜੇ ਆਮ ਆਦਮੀ ਦੇ ਆਗੂ ਹੋਣ ਦਾ ਦਾਅਵਾ ਭਰਦੇ ਨੇ, ਲੋਹੀਆ ਪੱਖੀ ਹੋਣ ਦਾ ਦਾਅਵਾ ਕਰਦੇ ਨੇ, ਮੰਨੇ ਜਾਂਦੇ ਨੇ, ਸੋ ਜਦੋਂ ਅਜਿਹੇ ਵਿਅਕਤੀ ਅਜਿਹਾ ਸ਼ਾਹੀ ਠਾਠ ਕਰਦੇ ਨੇ ਆਪਣੇ ਆਪਣੀ ਜਿਹੜੀ ਸ਼ੋਹਰਤ ਦਿਖਾਉਣ ਦੇ ਲਈ, ਆਪਣਾ ਜਿਹੜਾ ਵਡੱਪਣ ਦਿਖਾਉਣ ਦੇ ਲਈ, ਆਪਣੀ ਮਤਲਬ ਉਹ ਹਵਾ ਜਿਹੜੀ ਉਹਨੂੰ ਬਣਾਉਣ ਦੇ ਲਈ ਇਹ ਇੰਨਾ ਮਤਲਬ ਫਜ਼ੂਲ ਦੇ ਵਿੱਚ ਖਰਚਾ ਕੀਤਾ ਜਾਂਦਾ, ਮੈਂ ਸਮਝਦਾ ਕਿ ਉਹ ਇਸ ਦੇਸ਼ ਦੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਇੱਕ ਤਰ੍ਹਾਂ ਅੰਗੂਠਾ ਦਿਖਾਉਣ ਵਾਲੀ ਗੱਲ ਆ। ਤੁਸੀਂ ਹੈਰਾਨ ਹੋਵੋਗੇ ਕਿ ਇਹ ਜਿਹੜਾ ਮੁਲਾਇਮ ਸਿੰਘ ਯਾਦਵ ਨੇ 1.5 ਲੱਖ ਵਿਅਕਤੀ ਆ ਜਿਹੜਾ ਉਸ ਸਮਾਗਮ ਦੇ ਵਿੱਚ ਸੱਦਿਆ,
डेढ़ लख व्यक्ति तो उहदे विच किन्ने वी आई पी सी राष्ट्रपति प्रधानमंत्री उह तो अलावा बाकी सारे जिहड़ियां पार्टियां सी उहनां दे मुखी बंबे तो जिहड़े कलाकार ने जिहड़े वड्डे वड्डे अमिताभ बच्चन वर्गे कलाकार ने उह सारे सो उहनां सारिआं नूं बुला के जिहड़ा उत्थे खर्चा कीता गया उह उहदा जिहड़ा अंदाजा वा शायद उह 100 करोड़ तो उपर जांदा कि उह इस समागम ते 100 करोड़ तो वध दा रुपया खर्च दिता गया इत्थों तक कि 2 करोड़ दा तां सिर्फ उत्थे मिनरल वाटर आ जिहड़ा पीण ਵਾਲਾ ਪਾਣੀ ਆ 2 ਕਰੋੜ ਰੁਪਈਏ ਦਾ ਤਾਂ ਉਹਦਾ ਬਿੱਲ ਆ ਉਸ ਪਾਣੀ ਦਾ ਜਿਹੜਾ ਉੱਥੇ ਪੀਤਾ ਗਿਆ ਅਤੇ ਜਿਹੜਾ ਵਿਆਹ ਸਮਾਗਮ ਦੇ ਲਈ ਕਹਿੰਦੇ ਕੇਕ ਕੱਟਿਆ ਗਿਆ ਉਹ 70 ਫੁੱਟ ਉੱਚਾ ਸੀ ਸੋ ਇਹ ਹਾਲਾਤ ਪੈਦਾ ਹੋ ਗਏ ਨੇ ਸਾਡੇ ਆਮ ਵਿਅਕਤੀ ਦੇ ਜਿਹੜੇ ਆਗੂ ਖਵਾਉਂਦੇ ਨੇ ਉਹਨਾਂ ਲੋਕਾਂ ਦੀ ਜਦੋਂ ਉਹ ਰਾਜਸੱਤਾ 'ਚ ਸ਼ਾਮਿਲ ਹੁੰਦੇ ਨੇ ਰਾਜਸੱਤਾ ਦਾ ਆਨੰਦ ਮਾਣ ਰਹੇ ਹੁੰਦੇ ਨੇ ਤਾਂ ਉਹਨਾਂ ਦੇ ਅੰਦਰ ਜਿਹੜਾ ਮੈਂ ਸਮਝਦਾ ਕਿ ਜਗੀਰੂ ਸੋਚ ਆ ਇਹ ਸਾਡੇ ਦੇਸ਼ ਦੀ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਜਿਹੜੀ ਸਾਡੇ ਅੰਦਰ ਦੀ ਜਗੀਰੂ ਸੋਚ ਆ ਇਹ ਕਦੇ ਮਰੀ ਨਹੀਂ ਤੁਸੀਂ ਅੱਜ ਪਿੰਡਾਂ ਵਿੱਚ ਵੀ ਦੇਖ ਲਓ ਕਿ ਵੱਡੀਆਂ ਵੱਡੀਆਂ ਕੋਠੀਆਂ ਨੇ ਜਿਹੜੀਆਂ ਜਾਂ ਵੱਡੀਆਂ ਵੱਡੀਆਂ ਕਾਰਾਂ ਨੇ ਕਿਤੇ ਨਾ ਕਿਤੇ ਤਾਂ ਸਾਡੇ ਅੰਦਰ ਜਿਹੜੀ ਉਹ ਜਗੀਰੂ ਸੋਚ ਦੀ ਚਿਣਗ ਜਗਦੀ ਆ ਇਹ ਉਹਦਾ ਪ੍ਰਗਟਾਵਾ ਹਾਲਾਂਕਿ ਉਸ ਪਰਿਵਾਰ ਨੇ ਨਾ ਤਾਂ ਇੱਥੇ ਰਹਿਣਾ ਹੁੰਦਾ ਬਿਲਕੁਲ ਮੁੜ ਕੇ ਜਾਂ ਤਾਂ ਉਸ ਕੋਠੀ ਨੂੰ ਭਈਆਂ ਨੇ ਸਾਂਭਣਾ ਵਾ ਅਤੇ ਜਾਂ ਕਬੂਤਰਾਂ ਦਾ ਉਹਨੇ ਉਹ ਡੇਰਾ ਵੜਨਾ ਵਾ ਜਾਂ ਭੂੰਡਾ ਦੇ ਖੱਖਰ ਲੱਗ ਜਾਂਦੇ ਖੱਖਰ ਪਰੰਤੂ ਉਸ ਕੋਠੀ 'ਤੇ ਜ਼ਰੂਰ ਮਤਲਬ ਕਰੋੜਾਂ ਰੁਪਈਏ ਖਰਚ ਕੇ ਆਪਦੀ ਜਿਹੜੀ ਉਹ ਅੰਦਰਲਾ ਜਿਹੜੀ ਜਗੀਰੂ ਸੋਚ ਆ ਉਹਦਾ ਪ੍ਰਗਟਾਵਾ ਕੀਤਾ ਜਾਂਦਾ ਸੋ ਇਹ ਲੋਕ ਨੇ ਜਿਹੜੇ ਖਾਸ ਕਰਕੇ ਰਾਜ ਸੱਤਾ 'ਤੇ ਬੈਠੇ ਨੇ ਜਾਂ ਰਾਜ ਸੱਤਾ ਦਾ ਆਨੰਦ ਮਾਣ ਚੁੱਕੇ ਨੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਪਖੰਡ ਕਰਨਾ ਅਡੰਬਰ ਕਰਨਾ ਆਮ ਲੋਕਾਂ ਦੇ ਜਿਹੜੇ ਅਸੀਂ ਸਮਝ ਸਕਦੇ ਹਾਂ ਕਿ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਹੀ ਇਸ ਪਾਸੇ ਵਰਤਿਆ ਜਾਂਦਾ ਸੋ ਜੇ ਉਹ 100 ਕਰੋੜ ਰੁਪਈਆ ਜਿਹੜਾ ਸਿਰਫ ਅਤੇ ਸਿਰਫ ਇਹ ਫਜ਼ੂਲ ਜਿਹੀਆਂ ਰਸਮਾਂ 70 ਫੁੱਟ ਉੱਚਾ ਕੇਕ ਬਣਾਉਣ 'ਤੇ ਜਾਂ 1.5 ਲੱਖ ਲੋਕਾਂ ਨੂੰ ਇਕੱਠਾ ਕਰਤੇ ਅਤੇ ਇੱਥੋਂ ਤੱਕ ਕਿ ਜਿਹੜੀ ਵਿਕਟੋਰੀਆ ਵਾਲੀ ਬੱਗੀ ਆ ਉਹ ਮੰਗਾਈ ਗਈ ਜਿਹਦੇ 'ਤੇ ਕਹਿੰਦੇ ਨੇ 1,80,000 ਰੁਪਈਆ 1,80,000 ਰੁਪਈਆ ਉਹਦੇ 'ਤੇ ਖਰਚ ਆਇਆ ਵਾ ਜਿਹੜੀ ਵਿਕਟੋਰੀਆ ਦੀ ਬੱਗੀ ਇਸ ਵਿਆਹ ਲਈ ਮੰਗਾਈ ਗਈ ਆ ਸੋ ਕਿਸ ਤਰ੍ਹਾਂ ਦੇ ਉੱਥੇ ਟੈਂਟ ਲੱਗੇ ਕਿਸ ਤਰ੍ਹਾਂ ਉਹਨਾਂ ਦਾ ਪ੍ਰਬੰਧ ਹੋਇਆ ਸਾਰਾ ਸੋ ਇਸ ਗੱਲ ਦਾ ਅੰਦਾਜ਼ਾ ਮੈਂ ਸਮਝਦਾ ਕਿ ਜਿਹੜੇ ਹੋਰ ਵਿਆਹ ਇਸ ਗੱਲ ਨੂੰ ਦੇਖ ਕੇ ਜਿਹੜੇ ਹੋਰ ਇਸ ਤਰ੍ਹਾਂ ਦੇ ਵਿਆਹ ਹੋਣੇ ਨੇ ਇਸ ਤਰ੍ਹਾਂ ਦੇ ਸ਼ਾਹੀ ਸਮਾਗਮ ਹੋਣੇ ਨੇ ਉਹਨਾਂ ਦੀ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਗਿਣਤੀ ਕਿੱਥੇ ਤੱਕ ਜਾਊਗੀ ਹਨਾ ਸਾਹਿਬ ਇੱਥੇ ਮੈਂ ਤੁਹਾਡੀ ਗੱਲ ਟੋਕਣੀ ਚਾਹੁੰਦਾ ਕਿ ਸਾਡੇ ਲੁਧਿਆਣੇ ਸ਼ਹਿਰ ਵਿੱਚ ਵੀ ਵਿਆਹ ਇੰਨੇ ਮਹਿੰਗੇ ਹੋ ਗਏ ਕਿ ਪਿਛਲੇ ਦਿਨ ਮੈਂ ਇੱਕ ਵਿਆਹ ਦੇਖਣ ਦਾ ਮੌਕਾ ਮਿਲਿਆ ਉੱਥੇ 2600 ਰੁਪਈਆ ਪਰ ਪਲੇਟ ਔਰ ਇਹ ਤਾਂ 2600 ਰੁਪਈਆ ਤਾਂ ਉਹਨਾਂ ਦਾ ਮੁੱਢਲਾ ਰੇਟ ਆ ਇਹ 5000 ਤੱਕ ਜਾਂਦੀ ਹੈ ਜੀ ਔਰ ਜੇ 1000 ਬੰਦਾ ਹੋਵੇ ਤਾਂ 50 ਲੱਖ ਰੁਪਈਆ ਬਿਲਕੁਲ ਬਿਲਕੁਲ ਔਰ 50 ਲੱਖ ਦੇ ਵਿੱਚ ਕਿੰਨੇ ਗਰੀਬ ਕੁੜੀਆਂ ਦੇ ਵਿਆਹ ਹੋ ਸਕਦੇ ਨੇ ਔਰ ਕਿੰਨਾ ਕੁਛ ਸਵਾਰਿਆ ਜਾ ਗੱਲ ਤਾਂ ਉੱਥੇ ਹੀ ਆ ਜਾਂਦੀਆਂ ਨੇ ਕਿ ਜਥਾ ਰਾਜਾ ਤਥਾ ਪਰਜਾ ਜੇ ਸਾਡੇ ਇਹ ਜਿਹੜੇ ਆਗੂ ਨੇ ਜਿਨ੍ਹਾਂ ਨੇ ਅਗਵਾਈ ਦੇਣੀ ਆ ਇਹ ਖੁਦ ਇਸ ਤਰ੍ਹਾਂ ਦਾ ਮਤਲਬ ਸ਼ਾਹੀ 68-62 ਆ ਜਿਹੜਾ ਸ਼ਹਾਨਾ 60-62 ਆ ਉਹ ਦਿਖਾਉਂਦੇ ਨੇ ਤਾਂ ਆਮ ਵਿਅਕਤੀ ਆ ਜਿਹੜਾ ਉਹਨੂੰ ਅਸੀਂ ਕਿਸ ਤਰ੍ਹਾਂ ਇਸ ਪਾਸੇ ਤੋਂ ਰੋਕ ਸਕਦੇ ਹਾਂ ਹਾਲਾਂਕਿ ਦੇਖੋ ਜੇ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਫਜ਼ੂਲ ਖਰਚੀ ਬੰਦ ਕਰਕੇ ਅਸੀਂ ਇਹੀ ਜਿਹੜਾ ਪੈਸਾ ਵਾ ਉਹ ਆਪਣੀਆਂ ਸਿਹਤ ਸੇਵਾਵਾਂ ਵੱਲ ਸਿੱਖਿਆ ਸੇਵਾਵਾਂ ਵੱਲ ਲਾਉਣ ਵੱਲ ਤੁਰ ਪਈਏ ਜੇ ਅੱਜ ਸਾਡੇ ਪਿੰਡਾਂ ਦੇ ਵਿੱਚ ਕਿਸਾਨ ਦੀ ਤਰਾਸਦੀ ਆ ਕਿ ਉਹ ਜ਼ਿਆਦਾ ਵਿਆਹ 'ਤੇ ਬਹੁਤ ਵੱਡਾ ਖਰਚ ਕਰ ਲੈਂਦਾ ਜਾਂ ਉਹ ਆਪਣੀ ਕੋਠੀ 'ਤੇ ਬਹੁਤ ਵੱਡਾ ਖਰਚ ਕਰ ਲੈਂਦਾ ਉਸ ਤੋਂ ਬਾਅਦ ਉਹਦੀ ਜਿਹੜੀ ਕਰਜ਼ੇ ਦੀ ਪੰਡ ਆ ਜਿਹੜੀ ਉਹ ਖਤਰਨਾਕ ਹੁੰਦੀ ਜਾਂਦੀ ਆ ਉਹਦਾ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ ਸੋ ਇਹ ਇਹਨਾਂ ਸਮਾਗਮਾਂ ਨੂੰ ਖਾਸ ਕਰਕੇ ਇਹ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਲੋਕਾਂ ਨੂੰ ਸਾਦਗੀ ਵਾਲੇ ਪਾਸੇ ਤੋਰਨਾ ਚਾਹੀਦਾ ਠੀਕ ਹੈ ਖੁਸ਼ੀ ਦਾ ਮੌਕਾ ਵਾ ਉਹਨੂੰ ਖੁਸ਼ੀ ਅਨੁਸਾਰ ਖੁਸ਼ੀ ਜਿੰਨੀ ਤੁਸੀਂ ਉਹਦੇ 'ਚ ਮਾਣ ਸਕਦੇ ਹੋ ਮਾਣਨੀ ਚਾਹੀਦੀ ਆ ਪਰੰਤੂ ਆਹ ਜਿਹੜੇ ਵਿਖਾਵੇ ਨੇ ਰਸਮਾਂ ਨੇ ਜਿਹੜੀਆਂ ਅਡੰਬਰ ਨੇ ਉਹਨਾਂ 'ਤੇ ਜ਼ਰੂਰ ਰੋਕ ਲਾਉਣੀ ਚਾਹੀਦੀ ਹੈ ਤਾਂ ਕਿ ਇਹ ਜਿਹੜਾ ਆਮ ਵਿਅਕਤੀ ਦਾ ਪੈਸਾ ਵਾ ਜਿਹੜਾ ਉਹਨੂੰ ਇਸ ਤਰ੍ਹਾਂ ਨਾ ਬਹਾਇਆ ਜਾਵੇ ਬਿਲਕੁਲ ਠੀਕ ਹੈ ਜੀ ਫਿਰ ਸਾਹਿਬ ਅਗਲੀ ਜਿਹੜੀ ਖਬਰ ਆ ਉਹ ਨਗਰ ਕੌਂਸਲ ਅਤੇ ਨਗਰ ਨਿਗਮ ਚੋਣਾਂ ਨਗਰ ਨਿਗਮ ਚੋਣਾਂ ਪਿਛਲੇ ਦਿਨ ਹੋ ਗਈਆਂ ਨੇ ਔਰ ਕੱਲ੍ਹ ਨਗਰ ਕੌਂਸਲ ਚੋਣਾਂ ਹੋਣ ਜਾ ਰਹੀਆਂ ਨੇ ਆਪਾਂ ਦੇਖਦੇ ਹਾਂ ਕਿ ਇਹਨਾਂ ਚੋਣਾਂ ਵਿੱਚ ਉਮੀਦਵਾਰਾਂ ਵੱਲੋਂ ਪੈਸਾ ਜਿਹੜਾ ਪਾਣੀ ਮੰਗਾ ਜਾ ਰਿਹਾ ਬੇਹਤਾਸ਼ਾ ਪੈਸਾ ਜਿਹੜਾ ਵਾ ਉਹ ਲਾਇਆ ਜਾ ਰਿਹਾ ਚੋਣਾਂ 'ਤੇ ਵੀ ਐਡੀ ਇਹਨਾਂ ਵਿੱਚ ਕਿਹੜੀ ਗੱਲ ਆ ਵੀ ਕਰਨੀ ਸੇਵਾ ਉਹ ਇੰਨਾ ਖਰਚ ਕਰਕੇ ਸੇਵਾ ਕਰਨ ਦੀ ਕਿਹੜੀ ਗੱਲ ਆ ਅਤੇ ਇਹ ਕੀ ਕਾਰਨ ਆ ਜਿਹੜਾ ਇੰਨਾ ਕੁਛ ਹੋ ਰਿਹਾ ਦੇਖੋ ਸਾਨੂੰ ਇਸ ਗੱਲ ਦੀ ਉਮੀਦ ਸੀ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਆ ਜਿਹੜੀ ਉਹਨੇ ਤਕਰੀਬਨ ਬਿਨਾਂ ਇਹ ਨੋਟ ਨਸ਼ੇ ਦੀ ਵਰਤੋਂ 'ਤੇ ਉੱਥੇ ਮਤਲਬ ਇੱਕ ਸੁਨਾਮੀ ਲਿਆ ਕੇ ਜਿੱਤ ਪ੍ਰਾਪਤ ਕੀਤੀ ਆ ਸਾਨੂੰ ਇਸ ਗੱਲ ਦੀ ਉਮੀਦ ਸੀ ਕਿ ਆਮ ਬੰਦਾ ਜਿਹੜਾ
आम वोटर आ जिहड़ा उहदे मन च इस गल दा प्रभाव आ जिहड़ा उह डूंघा जाऊगा ते उह बिना नोट तो बिना नशे तो बिना किसी धक्केशाही दे डर तो अपनी जिहड़ी वोट आ उह चंगे बंदे नूं जिहड़ा उस दे दुख सुख दा सहाई उस हो गए उहनूं पाऊगा। परंतु ये जिहड़ियां साडे पंजाब दे विच स्थानक चोणां हो रही ने तुसीं देखिया कि पिछे जदों पंचायतां दीआं चोणां होईआं सी उत्थे वी इही हाल सी उहनां चोणां दे विच जिन्ना पैसा वंडिया गया नशा वंडिया गया उह वी मैं समझदा कि बहुत वड्डी पद्धर ते वंडिया गया उही जिहड़ी तस्वीर आ उह सानूं इन्हां नगर कौंसल ते नगर निगम ते नगर पंचायतां दीआं चोणां च दिखाई दे रही आ। तुसीं हैरान होवोगे कि अज मैं जिहड़ी गल खबरां दे विचों देख रहा सी कि बहुत सारे शहरां दे विच क्योंकि सत्ताधारी धिर है जिहड़ी उहदी बहुत थाई जिहड़ी हालत आ उह खस्ता होई हुई आ। आजाद उम्मीदवार ने जिहड़े उन्होंने मतलब कांग्रेस वालियां दी वी ते अकाली भाजपा वालियां दी नींद आ जिहड़ी उह हराम कीती हुई आ। सो अज मेरे कोल जिहड़ियां खबरां सी कि तीन तीन वोटां दे लई एसी दित्ता जा रहा वा फ्रिज दित्ता जा रहा टीवी दित्ता जा रहा एलसीडी दित्ती जा रही आ ते उहदे अलावा इक उन्होंने नोटां दी 10 रुपए दे नोटां दी नवें नोटां दी एक गुत्थी लई हुई आ। ਤੁਸੀਂ ਜਾਂਦੇ ਹੋ 10 ਰੁਪਏ ਦਾ ਨੋਟ ਤੁਹਾਨੂੰ ਦੇ ਦਿੱਤਾ ਜਾਂਦਾ ਕਿ ਫਲਾਣੀ ਦੁਕਾਨ 'ਤੇ ਜਾ ਉੱਥੇ ਤੁਸੀਂ 10 ਰੁਪਏ ਦਾ ਨੋਟ ਦੇਵੋਗੇ ਤੁਹਾਨੂੰ 1000 ਰੁਪਏ ਦਾ ਰਾਸ਼ਨ ਮਿਲ ਜੂਗਾ ਠੇਕੇ 'ਤੇ ਤੁਸੀਂ ਉਹ 10 ਰੁਪਏ ਦਾ ਨੋਟ ਦੇਵੋਗੇ ਤੁਹਾਨੂੰ ਉਸੇ ਮੁਤਾਬਕ ਆ ਜਿਹੜੀ ਜਿਹੜੀ ਬੋਤਲ ਪੇਟੀ ਆ ਸ਼ਰਾਬ ਦੀ ਉਹ ਮਿਲ ਜੂਗੀ ਤੁਸੀਂ ਆਟੋ ਚੱਕੀ 'ਤੇ ਜਾਂਦੇ ਹੋ ਆਟੇ ਵਾਲੀ 'ਤੇ ਉੱਥੇ ਤੁਹਾਨੂੰ 1 ਕੁਇੰਟਲ ਆਟਾ ਜਿਹੜਾ ਮਤਲਬ ਇਸ ਤਰ੍ਹਾਂ ਦਾ ਇੱਕ ਮਤਲਬ ਇਹ ਪਖੰਡ ਰਚਿਆ ਹੋਇਆ ਵਾ ਪੈਸਾ ਵੰਡਣ ਦਾ ਲੋਕਾਂ ਨੂੰ ਪ੍ਰੈਸਟ ਕਰਨ ਦਾ ਲੋਕਾਂ ਦੀ ਜ਼ਮੀਰ ਖਰੀਦਣ ਦਾ। ਸੋ ਇਹ ਅੱਜ ਦੀ ਤਰੀਕ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਜਿੱਥੇ 121 ਸ਼ਹਿਰਾਂ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਸਵੇਰੇ ਤੋ ਉਹਨਾਂ ਸਾਰੇ ਸ਼ਹਿਰਾਂ ਦੇ ਵਿੱਚ ਇਹ ਜਿਹੜਾ ਪੈਸਾ ਇਸ ਤਰ੍ਹਾਂ ਪਾਣੀ ਵਾਂਗੂ ਵਹਾਇਆ ਜਾ ਰਿਹਾ ਲੋਕਾਂ ਦੀ ਜ਼ਮੀਰ ਇਸ ਤਰ੍ਹਾਂ ਖਰੀਦੀ ਜਾ ਰਹੀ ਆ ਕਿ ਉਹਨੂੰ ਦੇਖ ਕੇ ਸਾਡਾ ਸ਼ਹਿਰ ਆ ਜਿਹੜਾ ਉਹ ਸ਼ਰਮ ਨਾਲ ਝੁਕਦਾ ਅਤੇ ਅਸੀਂ ਇਹ ਸੋਚਦੇ ਹਾਂ ਕਿ ਆਖਰ ਲੋਕਤੰਤਰ ਦੀ ਆਹ ਇੰਨੀ ਭਿਆਨਕ ਤਸਵੀਰ ਕਿਉਂ ਆ ਇਸ ਵਰਤਾਰੇ ਨੂੰ ਠੱਲ ਕਿਵੇਂ ਪਊਗੀ ਨਹੀਂ ਗੱਲ ਤਾਂ ਠੱਲ ਪੈਣ ਵਾਲੀ ਗੱਲ ਤਾਂ ਸਾਡੇ ਸਾਹਮਣੇ ਆਈ ਸੀ ਦਿੱਲੀ ਦੇ ਵਿੱਚ ਠੱਲ ਪੈਣ ਵਾਲੀ ਗੱਲ ਸਾਡੇ ਸਾਹਮਣੇ ਆਈ ਸੀ ਦਿੱਲੀ ਦੇ ਵਿੱਚ ਕਿ ਲੋਕ ਇੱਕ ਗੱਲ ਦਾ ਫੈਸਲਾ ਕਰ ਲੈਣ ਕਿ ਅਸੀਂ ਉਸ ਵਿਅਕਤੀ ਨੂੰ ਵੋਟ ਪਾਉਣੀ ਆ ਜਿਹੜਾ ਸਹੀ ਅਰਥਾਂ ਦੇ ਵਿੱਚ ਲੋਕ ਸੇਵਕ ਆ ਜਿਹੜਾ ਸਹੀ ਅਰਥਾਂ ਦੇ ਵਿੱਚ ਲੋਕਾਂ ਦਾ ਪ੍ਰਤੀਨਿਧ ਬਣ ਕੇ ਲੋਕਾਂ ਦੀ ਸੇਵਾ ਕਰ ਸਕਦਾ। ਸੋ ਜਦੋਂ ਅਸੀਂ ਇਹ ਫੈਸਲਾ ਸਾਰੇ ਵੋਟਰ ਕਰ ਲੈਣਗੇ ਕਿ ਨਾ ਉਹਨਾਂ ਨੇ ਪੈਸੇ ਨਾਲ ਵੋਟ ਦੇਣੀ ਆ ਨਾ ਉਹਨਾਂ ਨੇ ਨਸ਼ੇ ਨਾਲ ਵੋਟ ਦੇਣੀ ਆ ਨਾ ਉਹਨਾਂ ਨੇ ਕਿਸੇ ਤੋਂ ਡਰ ਕੇ ਵੋਟ ਦੇਣੀ ਆ ਤਾਂ ਇਸ ਵਰਤਾਰੇ ਨੂੰ ਆਪਣੇ ਆਪ ਠੱਲ ਪੈ ਜੂਗੀ। ਪਰੰਤੂ ਜਦੋਂ ਕੋਈ ਉਮੀਦਵਾਰ ਆ ਜਿਹੜਾ ਉਹ ਤੁਹਾਡੇ ਘਰ ਜਾਂਦਾ ਵਾ ਇੱਕ ਪੈਕਟ ਫੜਾ ਜਾਂਦਾ ਅਸੀਂ ਦੂਸਰੇ ਦਿਨ ਗੁਆਂਢੀ ਨੂੰ ਤਾਂ ਕਹਿੰਦੇ ਯਾਰ ਰਾਤ ਮੇਰੇ ਸਾਡੇ ਘਰੇ ਆ ਧੱਕੇ ਨਾਲ ਦੇ ਗਿਆ ਪਰੰਤੂ ਧੱਕੇ ਨਾਲ ਦੇ ਗਿਆ ਤਾਂ ਸਾਡੀ ਜ਼ਮੀਰ ਨੇ ਕਿਤੇ ਨਾ ਕਿਤੇ ਮੰਨਿਆ ਨਾ ਕਿ ਅਸੀਂ ਉਹਦੇ ਤੋਂ ਉਹ ਜਿਹੜਾ ਲਿਫਾਫਾ ਸੀ ਜਿਹਦੇ ਵਿੱਚ ਚਾਹੇ ਉਹਨੇ ਪੈਸੇ ਪਾਏ ਸੀ ਚਾਹੇ ਉਹਨੇ ਰਾਸ਼ਨ ਪਾਇਆ ਸੀ ਚਾਹੇ ਕੁਛ ਹੋਰ ਪਾਇਆ ਸੀ ਅਸੀਂ ਜਦੋਂ ਉਹਦੇ ਤੋਂ ਫੜਿਆ ਤਾਂ ਇਹਦਾ ਮਤਲਬ ਸਾਡੀ ਜ਼ਮੀਰ ਨੇ ਕਿਤੇ ਨਾ ਕਿਤੇ ਤਾਂ ਸਾਨੂੰ ਮਤਲਬ ਦਗਾ ਦਿੱਤਾ ਅਸੀਂ ਲਾਲਚ ਦੇ ਵਿੱਚ ਆਏ ਹਾਂ ਵੀ ਚਲੋ। ਸੋ ਇਹ ਜਦੋਂ ਤੱਕ ਅਸੀਂ ਸਾਡੀ ਜ਼ਮੀਰ ਨਹੀਂ ਜਾਗਦੀ ਸਾਨੂੰ ਆਪਣੀ ਵੋਟ ਦੀ ਕੀਮਤ ਦਾ ਅਹਿਸਾਸ ਨਹੀਂ ਹੁੰਦਾ ਅਤੇ ਅਸੀਂ ਇਹ ਫੈਸਲਾ ਨਹੀਂ ਕਰਦੇ ਕਿ ਅਸੀਂ ਸਹੀ ਨੁਮਾਇੰਦਾ ਜਿਹੜਾ ਉਹ ਚੁਣਨਾ ਉਦੋਂ ਤੱਕ ਇਸ ਵਰਤਾਰੇ ਨੂੰ ਠੱਲ ਨਹੀਂ ਪੈ ਸਕਦੀ ਇਸ ਨੂੰ ਆਮ ਲੋਕਾਂ ਨੇ ਠੱਲ ਪਾਉਣੀ ਆ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਪਈ ਆ ਕੱਲ੍ਹ ਨੂੰ ਹੋ ਸਕਦਾ ਪੰਜਾਬ ਦੇ ਵਿੱਚ ਵੀ ਪਵੇ। ਬਿਲਕੁਲ ਪੈਣੀ ਚਾਹੀਦੀ ਹੈ ਜੀ। ਅਗਲੀ ਜਿਹੜੀ ਖਬਰ ਆ ਉਹ ਦਿੱਲੀ ਦੇ ਅਹੁਦੇਦਾਰਾਂ ਦੀ ਚੋਣ ਨਾਲ ਜੁੜੀ ਹੋਈ ਹੈ ਜੀ ਜੀ ਔਰ ਅਹੁਦੇਦਾਰਾਂ ਦੀ ਚੋਣ ਦੇ ਸਾਰੇ ਅਧਿਕਾਰ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਅਤੇ ਪੰਜਾਬ ਦੇ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੌਂਪ ਦਿੱਤੇ ਗਏ ਨੇ ਜਿਸ ਤੋਂ ਇਹ ਗੱਲ ਜਗ ਜਾ ਰਿਹਾ ਕਿ ਅਕਾਲੀ ਦਲ ਦੀ ਪਰੰਪਰਾ ਅਨੁਸਾਰ ਜਿਵੇਂ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਂ ਹੋਰ ਜਿਹੜੇ ਅਹੁਦੇਦਾਰ ਨੇ ਉਹ ਲਿਫਾਫੇ 'ਚੋਂ ਨਿਕਲਦੇ ਨੇ ਔਰ ਇਹ ਵੀ ਜਿਹੜੇ ਅਹੁਦੇਦਾਰ ਨੇ ਲਿਫਾਫੇ 'ਚੋਂ ਪ੍ਰਗਟ ਹੋਣਗੇ ਇਹਦੇ ਬਾਰੇ ਤੁਸੀਂ ਕੀ ਟਿੱਪਣੀ ਕਰਨਾ ਚਾਹੋ? ਪਰਮਜੀਤ ਸਿੰਘ ਜੀ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਗੱਲ ਵੇਖ ਰਿਹਾ ਕਿ ਪਹਿਲਾਂ ਪੰਜਾਬ ਦੇ ਵਿੱਚ ਬਾਦਲਾਂ ਦਾ ਗਲਬਾ ਸੀ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਅਤੇ ਬਾਦਲਾਂ ਦਾ ਪਕੜ ਸੀ ਸੋ ਉਸ ਤੋਂ ਬਾਅਦ ਇਹਨਾਂ ਦੀ ਪਕੜ ਜਿਹੜੀ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਗਈ ਅਤੇ ਅੱਜ ਉਹੀ ਪਕੜ ਆ ਜਿਹੜੀ ਉਹ ਪਟਨਾ ਸਾਹਿਬ ਪ੍ਰਬੰਧਕੀ ਬੋਰਡ 'ਤੇ ਵੀ ਚਲੀ ਗਈ ਸੋ ਇਹ ਜਿਹੜੀ ਪਕੜ ਪੰਜਾਬ ਤੋਂ ਬਾਹਰ ਵੀ ਬਾਦਲਾਂ ਬਾਦਲ ਪਰਿਵਾਰ ਦੀ ਹੋ ਰਹੀ ਆ ਉਹ ਆਉਣ ਵਾਲੇ ਸਮੇਂ ਦੇ ਲਈ ਸਿੱਖ ਕੌਮ ਲਈ ਹੋਰ ਘਾਤਕ ਹੋਊਗੀ। ਸੋ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਿਫਾਫਾ ਕਲਚਰ ਸੀ ਅੱਜ ਉਹੀ ਲਿਫਾਫਾ ਕਲਚਰ ਦਿੱਲੀ ਦੇ ਵਿੱਚ ਆ ਕੱਲ੍ਹ ਨੂੰ ਉਹੀ ਲਿਫਾਫਾ ਕਲਚਰ ਆ ਜਿਹੜਾ ਉਹ ਪਟਨਾ ਸਾਹਿਬ ਵਿੱਚ ਵੀ ਜਾਣਾ। ਸੋ ਮੈਂ ਸਮਝਦਾ
कि जदों तक साडियां जिहड़ियां ये संस्थावां ने खास करके जिहड़ियां साडियां धार्मिक संस्थावां ने जिन्हां विच श्रोमणी गुरद्वारा प्रबंधक कमेटी है, जिन्हां विच श्री अकाल तख्त साहिब आ, जिन्हां विच दिल्ली गुरद्वारा प्रबंधक कमेटी भी आ, सो जदों तक इन्हां दे विच असीं अपने सही धार्मिक नुमाइंदे नहीं चुणदे, जिहड़े सही अर्थां दे विच साडे धार्मिक नुमाइंदे होण उहनां नूं नहीं चुणदे, उदों तक ये जिहड़ा लिफाफा कल्चर आ उहनूं ठल नहीं पाई जा सकदी। जदों सही लोग इन्हां कमेटियां दे विच होणगे उह अपनी आत्मा दी आवाज़ दे नाल उह अपनी वोट देणगे। सो हुण की आ कि जदों जो कुछ भी नाम आ जिहड़ा उह सुखबीर सिंह बादल दे लिफाफे चों निकलना, सारिआं ने बोले सो निहाल सति श्री अकाल कर देणी आ, जकारा बुला देना, किसे दी इह जुरत नहीं ना किसे दी इह जमीर जागदी आ कि आह व्यक्ति सी जिहड़े, क्योंकि दिल्ली गुरद्वारा प्रबंधक कमेटी आ उहदी जिहड़ी उह म्याद आ उह 5 साल आ, परंतु प्रधान दी चोण उत्थे 2.5 साल बाद हुंदी आ, 5 सालां 'च सिर्फ 2 वार हुंदी आ। सो हुण जदों 2.5 साल पहली जिहड़े अहुदेदार सी उहनां दी म्याद पूरी हो गई, तो किसी व्यक्ति ने यह सवाल नहीं करना कि यह 2.5 साल अहुदेदारा ने दी प्राप्ति की आ, ठीक है, लेखा जोखा नहीं करते, लेखा जोखा वाली कोई गल नहीं कि उन्होंने दिल्ली गुरद्वारा प्रबंधक कमेटी नू सिख संगतां दीआं इशावां अनुसार चलाया, जां दिल्ली गुरद्वारा प्रबंधक कमेटी की कि अजिही प्राप्ति आ जिहदे ते सिख माण कर सकन, ये सवाल आ जिहड़ा ना कोई खड़ा करन दी हिम्मत करदा ते ना किसी नू ये खड़ा करन दी आग्या दित्ती जांदी आ। सो जो सुखबीर सिंह बादल दा लिफाफा बोलूगा उहदे ते ही बोले सो निहाल होणी आ। सो ये जिहड़ी परंपरा जिहड़ी मैं समझदा कि बहुत खतरनाक आ, ते इहनू जिन्नी जल्दी सिख कौम नत पा सकदी आ उन्नी जल्दी पा लैणी चाहीदी आ। बिल्कुल ठीक है जी। अगली जिहड़ी खबर आ उह सिख जिहड़े बंदी ने जी जेलां विच बड़े लंबे समय तों जेल कट रहे ने और उन्हां दी रिहाई वास्ते 16 जनवरी तो एक 85 साल बजुर्ग बापू सूर सिंह खालसा भोखड़ थल ते बैठे ने और इस दी जिहड़ी गूंज आ उह संयुक्त राष्ट्र तक भी पहुंची है, क्योंकि जिहड़ा उत्तरी अमरीका पंजाबी एसोसीएशन नापा उन्हां ने अपील की है कि इहदे विच दखल दिता जाए ता कि जिहड़ी आ बंदी सिंघां दी रिहाई हो सके और बापू सूर सिंह खालसा दा संघर्ष आ उह सफल हो सके। इहदे बारे तुसीं की कहना चाहुंदे हो? देखो परजीत सिंह जी, पहला भी जिहड़े साडे विदेशों च बैठे सिख वीर ने उन्हां दे मनां च जिहड़ा कौम प्रति सिक्खी प्रति दर्द है वह अक्सर हर मुद्दे ते वह अपने वल्लों जो कुछ भी हुंदा वह करदे ने। सिख नसलकुशी बारे भी उन्होंने एक पटीशन पाई सी जिहदे ते लख तों वध साइन होए, सो उस पटीशन दे मद्देनज़र ही ओबामा सी जिहड़ा वह भारत की धरती ते आके मोदी सरकार की जिहड़ी धार्मिक कट्टड़वादता वा इहदे ते बोलिया। सो अज उही गल आ जिहड़ी हुण जिस तरह तुसीं गल कीती आ कि नापा वल्लों जिहड़ी नॉर्थ अमेरिकन पंजाबी एसोसीएशन आ उन्हां ने भी UNO नूं एक चिट्ठी लिखी आ कि हिंदुस्तान की धरती ते मनुखी अधिकारां दा शरेआम कतलेआम हो रहा, क्योंकि UNO आ जिहड़ी उह इस गल दे लई मैं समझदा कि जिम्मेवार आ कि दे विश्व दे किसी भी कोने विच जे मनुखी अधिकारां दा कतलेआम हुंदा उहनां दी उलंघना हुंदी आ तां उहनां दी पहरेदारी लई उहनां दी राखी लई इह संस्था नूं अग्गे आउणा चाहीदा। सो हिंदुस्तान दी धरती ते हिंदुस्तान दे कानून वल्लों हिंदुस्तान दे हाकमां वल्लों जिहड़ा इह बंदी सिंघ ने जिन्हां दी सज़ा पूरी हो चुकी आ, सो जिस व्यक्ति नूं देश दे कानून वल्लों जिहड़ी दित्ती गई सज़ा जदों उह पूरी हो जावे उहनूं रिहा करना सरकार दा फर्ज़ आ ते उस व्यक्ति दा रिहा होना उहदा मनुखी अधिकार है। सो इह उहनां साडे बंदी सिखां दी जिहड़ी रिहाई नहीं हो रही उहनां दे मनुखी अधिकारां दा सिधे सिधी उलंघना भी आ ते कतलेआम भी आ। सो नापा वल्लों जिहड़ी UNO नूं इस संबंध दे विच चिट्ठी लिखी आ कि एक 85 साल बजुर्ग वल्लों इहनां मनुखी अधिकारां दी राखी लई अपनी जान तली ते रख के उहदे वल्लों मरण वरत आ जिहड़ा उह शुरू कीता वा जिहड़ा अज मतलब 40 दिनां दे आस पास पहुँच चुक्या। सो जे मैं समझदा कि UNO वल्लों तुरंत इस पासे दखल दे के भारत सरकार नूं इस संबंधी दबाव पा के कि जिन्हां व्यक्तियां ने अपनी सज़ा पूरी कर ली आ उन्हां दी रिहाई आ जिहड़ी उह तुरंत होनी चाहीदी आ, जे UNO अजिहा प्रभाव भारत सरकार ते पावे तां मैं समझदा कि नापा वल्लों जिहड़ी इह कोशिश कीती गई आ उहदे लई उह वधाई दे पात्र ने। इस तरां दी कोशिश समुच्चे विश्व दे विच जिहड़े साडे सिख वीर बैठे ने उन्हां वल्लों कीती जाणी चाहीदी आ ते साडी धरती ते बैठे लोकां वल्लों बापू सूर सिंह खालसा दे संघर्ष नूं ਵੱਡੇ ਤੋਂ ਵੱਡਾ ਹੁੰਗਾਰਾ ਵਾ ਜਿਹੜਾ ਉਹ ਤੁਰੰਤ ਦੇਣਾ ਚਾਹੀਦਾ। ਬਿਲਕੁਲ ਦਰੁਸਤ ਹੈ ਜੀ ਗੱਲ। ਪਿਆਰੇ ਦਰਸ਼ਕੋ, ਇਹ ਸੀ ਸਾਡੀਆਂ ਅੱਜ ਦੀਆਂ ਖਬਰਾਂ ਅਤੇ ਵਿਚਾਰ ਚਰਚਾ। ਹੁਣ ਪਹਿਰੇਦਾਰ ਦਾ ਹੋਕਾ, ਜਿਵੇਂ ਕਿ ਜਸਦਾਰ ਅਕਾਲ ਤਖ਼ਤ ਗਿਆਨੀ ਗੁਰਬਚਨ ਸਿੰਘ ਹੋਣਾ ਨੇ ਵੀ ਇੱਕ ਵਾਰ ਅਪੀਲ ਕੀਤੀ ਸੀ ਕਿ ਵਿਆਹਾਂ 'ਤੇ ਹੋ ਰਹੀ ਫਜ਼ੂਲ ਖਰਚੀ ਨੂੰ ਘਟਾਈਏ
और समाज में आप तंदुरुस्त और दुरुस्त बनाइए। पहरेदार का भी अज का यही होका, आओ विहां ते हो रही फजूल खर्ची बंद करिए और सादे ढंग नाल विआह करिए। इस दे नाल ही सानू दिओ आ गया, आओ फतेह साहिब पाइए। वाहिगुरु जी का खालसा, वाहिगुरु जी की फतेह।